ਮੋਗਾ ਦੀ 25 ਸਾਲਾ ਰਜਨੀ ਨੂੰ ਦੋ ਔਰਤਾਂ ਤੇ ਦੋ ਨੌਜਵਾਨਾਂ ਨੇ ਅਗਵਾ ਕਰਕੇ ਕੀਤਾ ਗੈਂਗਰੇਪ। ਪੰਜ ਪੀਰੇ ਦੀ ਦਰਗਾਹ ਤੇ ਰੁਕ ਕੇ ਕਰਨ ਲੱਗੀ ਸੀ ਸਲਾਮ ਤਾਂ ਦੋ ਨੌਜਵਾਨਾਂ ਨੇ ਚੱਕ ਲਈ ਔਰਤ। ਘਰ ਵਾਲੇ ਨੂੰ ਫੋਨ ਕਰਕੇ ਦੱਸੀ ਕਹਾਣੀ ਤਾਂ ਲੁਧਿਆਣੇ ਤੋਂ ਲਿਆ ਕੇ ਕਰਾਈ ਹਸਪਤਾਲ ਵਿੱਚ ਦਾਖਲ। ਮੋਗਾ ਦੇ ਪਿੰਡ ਧੱਲੇਕੇ ਤੋਂ ਇੱਕ 25 ਸਾਲਾ ਕੁੜੀ ਨੂੰ ਅਗਵਾ ਕਰਕੇ ਉਸਦੇ ਨਾਲ ਗੈਂਗਰੇਪ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਉਸਦੇ ਵਿਆਹ ਨੂੰ 9 ਸਾਲ ਹੋ ਚੁੱਕੇ ਹਨ ਅਤੇ ਉਸਦੇ ਦੋ ਬੱਚੇ ਵੀ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਲੜਕੀ ਨੇ ਦੱਸਿਆ ਹੈ ਕਿ ਉਹ ਆਪਣੀ ਭੈਣ ਨੂੰ ਮਿਲਣ ਕੱਲ੍ਹ ਧੱਲੇਕੇ ਪਿੰਡ ਗਈ ਸੀ ਅਤੇ 3 ਨਵੰਬਰ ਦਿਨ ਐਤਵਾਰ ਨੂੰ ਦੁਪਹਿਰ 2:30 ਵਜੇ ਦੇ ਕਰੀਬ ਉਹ ਰਸਤੇ ਵਿੱਚ ਪੰਜ ਪੀਰ ਜਗ੍ਹਾ ਰੁਕੀ। ਉੱਥੇ ਪਿੱਛੇ ਦੋ ਔਰਤਾਂ ਨੇ ਉਹਨਾਂ ਨੂੰ ਰੋਕਿਆ ਅਤੇ ਪਿੱਛੋਂ ਦੋ ਕਾਰ ਸਵਾਰ ਮੁੰਡੇ ਆਏ। ਉਹਨਾਂ 'ਚੋਂ ਇੱਕ ਮੁੰਡੇ ਨੇ ਉੱਤਰ ਕੇ ਅਤੇ ਦੋਵੇਂ ਔਰਤਾਂ ਨੇ ਉਸਨੂੰ ਜ਼ਬਰਦਸਤੀ ਕਾਰ ਵਿੱਚ ਧਕੇਲ ਦਿੱਤਾ ਅਤੇ ਉਸਦੇ ਨਾਲ ਮਾਰਕੁੱਟ ਕੀਤੀ ਅਤੇ ਉਸ ਨੂੰ ਨਸ਼ੇ ਦਾ ਟੀਕਾ ਲਗਾ ਦਿੱਤਾ। ਰਸਤੇ ਵਿੱਚ ਉਸ ਨਾਲ ਬਲਾਤਕਾਰ ਕੀਤਾ ਅਤੇ ਜਦੋਂ ਉਸਨੂੰ ਹੋਸ਼ ਆਈ ਤਾਂ ਉਸਨੇ ਦੇਖਿਆ ਕਿ ਉਹ ਧੂਰੀ ਜ਼ਿਲ੍ਹਾ ਸੰਗਰੂਰ ਵਿੱਚ ਸੀ। ਕਿਸੇ ਤਰ੍ਹਾਂ ਉੱਥੋਂ ਬਚ ਕੇ ਉਹ ਲੁਧਿਆਣਾ ਪਹੁੰਚੀ ਅਤੇ ਉੱਥੇ ਕਿਸੇ ਦੇ ਮੋਬਾਈਲ ਫੋਨ ਤੋਂ ਫੋਨ ਕੀਤਾ ਅਤੇ ਘਰ ਵਾਲਿਆਂ ਨੇ ਉੱਥੇ ਪਹੁੰਚ ਕੇ ਉਸਨੂੰ ਲੁਧਿਆਣਾ ਤੋਂ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ। ਇਸ ਸੰਬੰਧੀ ਪੀੜਤਾ ਦੇ ਪਤੀ ਨੇ ਦੱਸਿਆ ਹੈ ਕਿ ਉਸਨੂੰ ਉਸਦੀ ਪਤਨੀ ਦਾ ਫੋਨ ਆਇਆ ਸੀ ਕਿ ਦੋ ਔਰਤਾਂ ਅਤੇ ਦੋ ਮੁੰਡੇ ਉਸਨੂੰ ਚੁੱਕ ਕੇ ਲੈ ਗਏ ਹਨ ਅਤੇ ਉਸ ਨਾਲ ਰੇਪ ਕੀਤਾ ਹੈ। ਉਸਦਾ ਕਹਿਣਾ ਹੈ ਕਿ ਜਦੋਂ ਉਹ ਲੁਧਿਆਣਾ ਪਹੁੰਚੀ ਤਾਂ ਉਸਨੇ ਮੈਨੂੰ ਕਿਸੇ ਸਿਕਿਉਰਿਟੀ ਵਾਲੇ ਦੇ ਫੋਨ ਤੋਂ ਫੋਨ ਕੀਤਾ ਤਾਂ ਉਸਨੇ ਲੁਧਿਆਣਾ ਪਹੁੰਚ ਕੇ ਉਸਨੂੰ ਉੱਥੋਂ ਲੈ ਗਏ ਅਤੇ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਉਸਦੇ ਪਤੀ ਦਾ ਕਹਿਣਾ ਹੈ ਕਿ ਇਸ ਦੀ ਹਾਲਤ ਇੰਨੀ ਬੁਰੀ ਸੀ ਕਿ ਉਹ ਬੇਹੋਸ਼ੀ ਦੀ ਹਾਲਤ ਵਿੱਚ ਸੀ ਅਤੇ ਇਸ ਦੇ ਕੱਪੜੇ ਫਟੇ ਹੋਏ ਸਨ ਅਤੇ ਇਸ ਦੇ ਮੂੰਹ 'ਤੇ ਸੋਜ ਸੀ ਅਤੇ ਇਸ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ ਸੀ। ਪੁਲਿਸ ਅਧਿਕਾਰੀ ਖਲੀਲ ਖਾਨ ਨੇ ਕਿਹਾ ਹੈ ਕਿ ਇਸ ਸੰਬੰਧੀ ਵਿੱਚ ਲੜਕੀ ਦਾ ਬਿਆਨ ਦਰਜ ਕਰ ਲਿਆ ਗਿਆ ਹੈ ਅਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਜ਼ਿਲ੍ਹਾ ਪੁਲਿਸ ਦੇ ਨਾਲ ਗੱਲ ਕਰਕੇ ਕੀਤੀ ਜਾਵੇਗੀ। ਜਿਵੇਂ ਧੱਲੇ ਕੇ ਗਈ ਸੀ ਇਹਦੀ ਭੈਣ ਕੋਲ। ਧੱਲੇ ਕੇ ਭੈਣ ਕੋਲ ਗਏ ਸੀ? ਅੱਛਾ ਜੀ। ਹਾਂਜੀ। ਉੱਥੇ ਕੀ ਹੋਇਆ? ਜੀ ਮੈਂ ਉੱਥੋਂ ਵਾਪਸ ਆਉਂਦੀ ਪਈ ਸੀ, ਪੰਜੀ ਪੀਰੀ ਮੈਂ ਮੱਥਾ ਟੇਕਣਾ ਸੀ। ਹਾਂਜੀ। ਅਤੇ ਮੈਂ ਉੱਥੇ ਰੁਕ ਗਈ, ਮੈਂ ਚਲੋ ਮੈਂ ਮੱਥਾ ਟੇਕ ਕੇ ਤਾਂ ਉੱਥੇ ਟੈਂਪੂ ਚੜ ਜਾਵਾਂਗੀ। ਅਤੇ ਉਸ ਤੋਂ ਬਾਅਦ ਅਤੇ ਗੱਡੀ ਆਈ ਅਤੇ ਗੱਡੀ ਆ ਕੇ ਖੜ੍ਹ ਗਈ ਅਤੇ ਵਿੱਚ ਦੋ ਲੇਡੀਜ਼ ਅਤੇ ਬੰਦੇ ਨੇ ਇੱਕ ਗੱਡੀ ਚੱਲਦੀ ਸੀ ਵੀ ਗੱਡੀ ਨਾ ਸਟਾਰਟ ਕੀਤੀ ਹੋਈ ਸੀ ਅਤੇ ਉਹਨਾਂ ਨੇ ਮੇਰੇ ਮੂੰਹ ਦੇ ਉੱਤੇ ਕੱਪੜਾ ਰੱਖਿਆ, ਕੱਪੜਾ ਰੱਖ ਕੇ ਰੁਮਾਲ ਜਿਹਾ ਅਤੇ ਮੇਰੇ ਵਿੱਚ ਸੈੱਟ ਲਿਆ ਉਹਨਾਂ ਨੇ ਅਤੇ ਵੀ ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰਾ ਟੀਕਾ ਟੂਕਾ ਲਗਾ ਤਾ ਉਹਨਾਂ ਨੇ ਅਤੇ ਮੇਰੇ ਗੋਲੀ ਵੀ ਦਿੱਤੀਆਂ ਦੋ ਖਾਣ ਨੂੰ, ਮੈਂ ਖਾਂਦੀ ਨਹੀਂ ਸੀ, ਮੇਰੇ ਧੱਕੇ ਨਾਲ ਖਵਾਈ ਗੋਲੀ ਅਤੇ ਮੈਨੂੰ ਕੁੱਟ ਮਾਰ ਕੀਤੀ। ਚਿੱਟੀ ਜੀ ਸੀ ਜੀ ਗੱਡੀ। ਕਾਰ ਸੀ ਕਿ ਕੋਈ ਜੀਪ ਜੂਪ ਸੀ? ਨਹੀਂ, ਕਾਰ ਸੀ ਜੀ। ਉਹਨਾਂ ਚੋਂ ਕੋਈ ਬੰਦਿਆਂ ਦੀ ਪਹਿਚਾਣ ਹੈ ਜੀ ਤੁਹਾਨੂੰ? ਕੌਣ ਸੀ ਕੋਈ? ਨਹੀਂ ਜੀ। ਉਹ ਵੈਸੇ ਮੋਨੇ ਜੀ ਕਿ ਸਰਦਾਰ ਸੀ? ਉਹ ਜੀ ਕੱਪੜੇ ਕਵਰ ਕੀਤੇ ਸੀ ਮੂੰਹ ਉਹਨਾਂ ਦੇ ਜੀ, ਮੂੰਹ ਢੱਕੇ ਸੀ? ਹਾਂਜੀ। ਕਿੱਥੇ ਲੈ ਗਏ ਤੁਹਾਨੂੰ ਜੀ? ਜਦੋਂ ਰਾਤ ਨੂੰ ਲੈ ਗਏ ਤਾਂ ਮੈਨੂੰ ਪਤਾ ਨਹੀਂ ਲੱਗਾ, ਸੁਬਾਹ ਮੈਨੂੰ ਪਤਾ ਲੱਗਿਆ ਵੀ ਇਹ ਧੂਰੀ ਹੈ ਜੀ। ਅੱਛਾ ਜੀ। ਹਾਂਜੀ। ਅਤੇ ਮੈਨੂੰ ਉੱਥੇ ਕਿਸੇ ਨੇ ਕੱਢਿਆ, ਕਹਿੰਦੇ ਕੁੜੀ ਸੀ ਉੱਥੇ, ਕਹਿੰਦੀ ਤੂੰ ਚਲੀ ਜਾ ਭੈਣ ਬਣ ਕੇ, ਕਹਿੰਦੇ ਤੈਨੂੰ ਕਹਿੰਦੇ ਉਹ ਵੇਚ ਦੇਣਗੇ, ਕਹਿੰਦੀ ਰਾਤ ਨੂੰ ਵੀ ਗਲਤ ਕੰਮ ਉਹਨਾਂ ਨੇ ਮੇਰੇ ਨਾਲ ਕਰਵਾ ਤੇ ਉਹ ਜਿਹੜੀ ਇੱਕ ਦਾ ਨਾ ਮੈਨੂੰ ਪਤਾ ਵੀ ਭੋਲੀ ਆ ਉਹਦਾ। ਇੱਥੇ ਜੀ ਮੈਂ ਉੱਥੋਂ ਜਦੋਂ ਸੁਬਾਹ ਮੈਂ ਨਿਕਲੀ ਨਾ, ਮੈਂ ਮੋਟਰਸਾਈਕਲ ਵਾਲੇ ਨੂੰ ਇੱਕ ਹੱਥ ਦਿੱਤਾ, ਮੈਂ ਕਿਹਾ ਬਈਆ ਮੈਨੂੰ ਲੈ ਜਾਓ, ਅਤੇ ਮੇਰੇ ਨਾਲ ਆਹ ਹਾਦਸਾ ਹੋ ਗਿਆ ਅਤੇ ਉਹ ਕਹਿੰਦਾ ਵੀ ਭੈਣੇ ਤੈਨੂੰ ਮੈਂ ਨਾ ਲੁਧਿਆਣੇ ਵਾਲੀ ਬੱਸ ਚੜ੍ਹਾ ਸਕਦਾ ਵਾਂ ਅਤੇ ਵੀ ਤੈਨੂੰ ਧੋਰਨੀ ਮੈਂ ਛੱਡ ਸਕਦਾ ਹੈਗਾ। ਉਹਨਾਂ ਨੇ ਮੈਨੂੰ ਕਿਰਾਇਆ ਦਿੱਤਾ, ਕਿਰਾਇਆ ਦੇ ਕੇ ਅਤੇ ਮੈਨੂੰ ਬੱਸ ਚੜ੍ਹਾ ਤਾ ਉਹਨਾਂ ਨੇ ਲੁਧਿਆਣੇ ਵਾਲੀ, ਮੈਂ ਲੁਧਿਆਣੇ ਆ ਗਈ, ਲੁਧਿਆਣੇ ਸਕਿਉਰਿਟੀ ਗਾਰਡ ਉਹਨਾਂ ਕੋਲ ਖੜ੍ਹ ਗਈ। ਮੈਂ ਕਿਹਾ ਅੰਕਲ ਜੀ ਮੇਰੇ ਨਾਲ ਗੱਲ ਹੋ ਗਈ, ਮੇਰੇ ਘਰ ਘਰ ਫੋਨ ਲਾ ਦੇਵਾਂ ਬੜੇ, ਉਹਨਾਂ ਨੇ ਫੋਨ ਲਗਾਇਆ ਘਰ ਮੇਰੇ। ਫਿਰ ਕਿੰਨੇ ਵਜੇ ਦਾ ਟਾਈਮ ਸੀ ਜਦੋਂ ਤੁਹਾਨੂੰ ਲੈ ਕੇ ਗਏ? 2:30 ਵਜੇ ਦਾ ਟਾਈਮ ਸੀ ਜੀ। ਕਦੋਂ ਤੁਹਾਨੂੰ ਉਹਨਾਂ ਨੇ ਛੱਡਿਆ? ਮੈਂ ਸੁਬਾਹ ਨਿਕਲੀ ਜੀ ਉੱਥੋਂ। ਅਗਲੇ ਦਿਨ ਸੁਬਾਹ ਨਿਕਲੇ? ਹਾਂਜੀ, ਮੈਨੂੰ ਟਾਈਮ ਦਾ ਨਹੀਂ ਇੰਨਾ ਪਤਾ ਲੱਗਣਾ, ਨਹੀਂ ਰਾਸੀ ਪਰ ਇੱਕ ਦਿਨ ਅਤੇ ਇੱਕ ਰਾਤ ਉਹਨਾਂ ਨੇ ਉੱਥੇ ਤੁਹਾਨੂੰ ਰੱਖਿਆ, ਅਗਲੇ ਦਿਨ ਤੁਹਾਨੂੰ ਹੋਸ਼ ਆਇਆ ਫਿਰ? ਹਾਂਜੀ, ਸੁਬਾਹ ਥੋੜ੍ਹਾ ਹੋਸ਼ ਆਇਆ ਜਦੋਂ ਮੈਂ ਨਿਕਲੀ ਉੱਥੋਂ। ਜੀ ਕੀ ਨਾਮ ਹੈ ਜੀ? ਮੇਰਾ ਨਾ ਜੀ ਨੋਨੀ ਹੈ, ਮੈਂ ਕੁੜੀ ਵਾਲੇ ਵਿਹੜੇ ਦਾ ਰਹਿਣ ਵਾਲਾ ਜੀ, ਨਿਗਾਹ ਰੋਡ ਵਾਰਡ ਨੰਬਰ 25। ਕੀ ਘਟਨਾ ਵਾਪਰੀ ਤੁਹਾਡੀ? 25 ਆ, ਮੈਂ ਨਾ ਵਾਪਰਾਂ ਹੀ ਘੱਟ ਗਈ, ਮੇਰੀ ਸਾਲੀ ਦੀ ਕੋਲ ਮੇਰੇ ਘਰ ਵਾਲੀ ਗਈ ਸੀਗੀ ਅਤੇ ਉੱਥੋਂ ਮੁੜ ਕੇ 12 ਵਜੇ ਇੱਥੋਂ ਗਈ ਆ ਅਤੇ ਉੱਥੇ 2:30 ਵਜੇ ਰੋਟੀ ਪਾਣੀ ਖਾ ਕੇ ਤੁਰ ਗਈ। ਕਿੱਥੇ ਗਈ ਸੀ ਜੀ? 12 ਧੱਲੇ ਗਈ। ਠੀਕ ਹੈ। ਧੱਲੇ ਕੀ ਗਈ ਸੀਗੀ? ਇਹ ਸਾਲੀ ਮੇਰੀ ਕੁੜੀ। ਠੀਕ ਹੈ। ਅਤੇ ਉੱਥੇ ਰੋਟੀ ਪਾਣੀ ਖਾ ਕੇ 2:30 ਵਜੇ ਉੱਥੇ ਤੁਰ ਪਈ ਆ, ਸਾਗ ਉਹਨਾਂ ਨੇ ਦਿੱਤਾ ਇਹਨੂੰ ਪਾ ਕੇ ਅਤੇ ਐਤਵਾਰ ਦਾ ਦਿਨ ਸੀਗਾ ਜੀ, 3 ਤਰੀਕ ਜੀ, ਅਤੇ ਉਹ ਟੈਂਪੂ ਟੂੰਪੂ ਨਹੀਂ ਮਿਲਿਆ ਐਤਵਾਰ ਨੂੰ ਜੀ, ਬੰਦ ਬੁੰਦ ਹੋ ਗਿਆ। ਇਹ ਕਹਿੰਦੀ ਚਲ ਮੈਂ ਰਕਸ਼ਾ ਲੈ ਲੈਂਦੀ ਹਾਂ ਅਤੇ ਗਾਂਹ ਕਿਤੇ ਤੁਰੀ ਆ ਜੀ, ਅਤੇ ਦੋ ਬੁੜੀਆਂ ਆ ਗਈਆਂ ਜੀ ਇਹਨਾਂ ਨੂੰ ਪਿੱਛੇ ਅਤੇ ਇਹਦੇ ਨਾਲ ਗੱਲਾਂ ਕਰਨ ਲੱਗ ਗਈਆਂ, ਦੋ ਕੁ ਮਿੰਟੇ ਇਹਦੇ ਨਾਲ ਗੱਲਾਂ ਕੀਤੀਆਂ ਉਹਨਾਂ ਨੇ ਜੀ, ਅਤੇ ਉਹਨਾਂ ਨੇ ਉਦੋਂ ਨੂੰ ਗੱਡੀ ਇੱਕ ਆ ਗਈ ਆ, ਬੰਦਾ ਗੱਡੀ ਦੇ ਵਿੱਚੋਂ ਨਿਕਲਿਆ ਵਾ ਅਤੇ ਜਦੋਂ ਬੰਦਾ ਨਿਕਲਿਆ ਵਾ ਉਹਨਾਂ ਨੇ ਬੁੜੀ ਨੇ ਇੱਕ ਨੇ ਮੂੰਹ 'ਤੇ ਇਹਦੇ ਰੁਮਾਲ ਰੱਖ ਲਿਆ ਵਾ, ਕੋਈ ਨਸ਼ਾ ਨੁਸ਼ਾ ਲੱਗਾ ਹੋਣਾ ਰੁਮਾਲ 'ਤੇ,
ਤੇ ਇਹਨੂੰ ਗੱਡੀ ਦੇ ਵਿੱਚ ਤਿੰਨਾਂ ਨੇ ਭਾਲਿਆ, ਇਹਨੇ ਲੱਤਾਂ ਲੁੱਤਾਂ ਮਾਰੀਆਂ, ਧੱਕੇ ਨਾਲ ਲੱਫੜ ਲੁੱਫੜ ਮਾਰ ਕੇ ਢੂਹੀ ਢਾਈ ਕੁੱਟਣ ਲੱਗ ਗਏ, ਧੱਕੇ ਨਾਲ ਭਾਲਿਆ ਇਹਨੂੰ, ਇਹਨੂੰ ਘਰ ਲੈ ਗਏ ਆ ਜੀ ਇੱਥੇ। ਕਿੱਥੇ ਲੈ ਕੇ ਚਲੇ? ਲੈ ਕੇ ਜੀ ਇਹ ਨਹੀਂ ਮੈਨੂੰ ਪਤਾ ਲੱਗਾ, ਕਿਉਂਕਿ ਜਦੋਂ ਮੈਂ ਜੀ ਮੁੜ ਕੇ ਸ਼ਾਮ ਨੂੰ ਆਇਆ ਵਾ, ਇਹਦਾ ਫੋਨ ਆਇਆ ਰਾਤ ਨੂੰ 9:30 ਜੀ। ਮਾਮਲਾ ਜੀ ਸਾਨੂੰ ਕੋਈ ਰਾਤ ਤੋਂ ਇਤਲਾਹ ਗਈ ਸੀਗੀ ਥਾਣੇ ਵੱਲੋਂ ਜੀ, ਇੱਕ ਲੜਕੀ ਕੋਲ ਰਜਨੀ ਵਾਈਫ ਆਫ ਨੁੰਨੀ ਮੋਗੇ ਦੀ ਰਹਿਣ ਵਾਲੀ ਆ, ਕੋਈ ਇਸ ਨਾਲ ਕੋਈ ਸੈਕਸੁਅਲ ਅਸਲਟ ਸੰਬੰਧੀ ਕੋਈ ਹੋਈ ਆ ਉਹਦੇ ਸੰਬੰਧੀ ਜੀ ਆਏ ਸੀ ਬਿਆਨ ਨਾਲ, ਸਟੇਟਮੈਂਟ ਲੈਣ ਆਏ ਸੀ, ਉਹ ਸਟੇਟਮੈਂਟ ਇਹਨੂੰ ਦਿੱਤੀ ਆ ਹੁਣ ਇਸ ਫਿਲਹਾਲ ਸਟੇਟਮੈਂਟ ਲਈ ਪੜਤਾਲ ਕਰਦੇ ਹਾਂ ਕੀ ਹੋਇਆ ਕਿਸ ਤਰ੍ਹਾਂ ਹੋਇਆ ਇਹ ਮਾਮਲਾ, ਇਹ ਦੱਸ ਰਹੇ ਨੇ ਮੈਨੂੰ ਇੱਥੋਂ ਅਗਵਾ ਕਰਕੇ ਲੈ ਗਏ, ਅਤੇ ਬਾਕੀ ਹੁਣ ਡਿਸਕਸ ਕਰਦੇ ਹਾਂ ਵੀ ਇਹ ਹੂਆ ਇੱਥੇ ਦਾ ਬਣਦਾ ਕਿ ਜਾਂ ਧੂਰੀ ਦਾ ਬਣਦਾ ਕਿੱਥੇ ਦਾ ਬਣਦਾ, ਉਹਦੇ ਹਿਸਾਬ ਨਾਲ ਜੋ ਬਣਦੀ ਆ ਕਰਦੇ ਸੀ ਕਰਦੇ। ਅਤੇ ਕੀ ਦੱਸਿਆ ਗਿਆ ਜੀ ਬਿਆਨ 'ਚ ਉਹਨਾਂ ਨੇ ਕੀ ਦੱਸਿਆ ਵੀ ਕਿੱਥੋਂ ਇੱਥੋਂ ਲੈ ਕੇ ਧੂਰੀ ਰੱਖਿਆ ਗਿਆ ਜੀ? ਹਾਂ ਉਹ ਇੱਥੋਂ ਦੱਸ ਰਹੇ ਨੇ ਵੀ ਇੱਥੋਂ ਪਿੰਡ ਸੀਗਾ ਨਾਲੇ ਪੰਜ ਪੀਰਾਂ ਦੇ ਘੱਲੇ ਜੀ ਪਿੰਡ ਤੋਂ ਇੱਥੋਂ ਅਗਵਾ ਕੀਤਾ, ਉਹ ਕਹਿੰਦੇ ਵੀ ਦੋ ਲੇਡੀਜ਼ ਅਤੇ ਦੋ ਜੈਂਟਸ ਦੀ ਗੱਡੀ ਦੇ ਵਿੱਚ ਇੱਥੋਂ ਅਗਵਾ ਕਰ ਲਿਆ, ਮੈਨੂੰ ਕੁਛ ਸੰਭਾਲਤਾ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਚੌੜੀਆਂ ਚੌੜੀਆਂ ਸੜਕਾਂ ਅਸੀਂ ਉਹ ਲੈ ਕੇ ਗਏ ਨੇ ਮੈਨੂੰ ਕਿੱਥੇ ਲੈ ਗਏ ਨੇ ਮੈਨੂੰ ਨਹੀਂ ਪਤਾ, ਮੈਨੂੰ ਤਾਂ ਸਵੇਰੇ ਹੀ ਪਤਾ ਲੱਗਿਆ ਵੀ ਮੈਨੂੰ ਕਿਸੇ ਲੇਡੀ ਨੇ ਦੱਸਿਆ ਵੀ ਇਹ ਧੂਰੀ ਆ। ਅਤੇ ਫਿਰ ਉੱਥੋਂ ਵਾਪਸ ਕਿਵੇਂ ਆਏ ਜੀ ਇਹਨਾਂ ਨੂੰ ਦੱਸਿਆ ਹੋਣਾ? ਵਾਪਸ ਇਹਨਾਂ ਨੇ ਕਿਹਾ ਵੀ ਮੈਂ ਉੱਥੋਂ ਮੈਂ ਇੱਕ ਮੋਟਰਸਾਈਕਲ ਨੂੰ ਹੱਥ ਲੈ ਕੇ ਮੇਨ ਰੋਡ 'ਤੇ ਆ ਗਏ ਸੀ, ਮੇਨ ਰੋਡ ਤੋਂ ਚੜ੍ਹ ਕੇ ਫਿਰ ਲੁਧਿਆਣੇ ਆ ਗਏ, ਲੁਧਿਆਣੇ ਤੋਂ ਘਰ ਵਾਲੇ ਨੂੰ ਫੋਨ ਕੀਤਾ ਅਤੇ ਉਹ ਮੈਨੂੰ ਲੈ ਗਏ ਅਤੇ ਹਸਪਤਾਲ ਦਾ ਸੈਕਸੁਅਲ ਦਾ ਦੱਸ ਰਿਹਾ ਵੀ ਤੁਸੀਂ ਦੱਸ ਰਹੇ ਹੋ ਵੀ ਸੈਕਸੁਅਲ ਹਰਾਸਮੈਂਟ ਹੋਈ ਹੈ? ਹਾਂ ਉਹ ਦੱਸ ਰਹੀ ਹੈ ਸੈਕਸੁਅਲ ਹਰਾਸਮੈਂਟ ਹੋਈ ਹੈ, ਲੇਕਿਨ ਇਹ ਨਹੀਂ ਪਤਾ ਕਿੱਥੇ ਹੋਈ ਆ ਜੀ ਫਿਲਹਾਲ। ਠੀਕ।